ਸਿੱਧੂ ਮੂਸੇਵਾਲਾ 30-35 ਸਾਲਾਂ ਦਾ ਤੁਹਾਨੂੰ ਦੱਸ ਕੇ ਕਿਹਾ ਵੀ ਸਾਰੇ ਸੁਣਨਾ ਕੀ ਆ ਆਪਾਂ ਹਨਾ। ਸਿੱਧੂ ਨੇ ਗਾਣੇ ਗਾਏ ਆ, ਆਪਾਂ ਨੂੰ ਹਰ ਇੱਕ ਚੀਜ਼ ਵਧੀਆ ਲੱਗੀ ਆ ਉਹਦੀ, ਹੁਣ ਤੱਕ ਵੀ ਵਧੀਆ, ਉਹਨੂੰ ਐਪਰੀਸ਼ੀਏਟ ਹੀ ਕਰਦੇ ਆਉਂਦੇ ਹਾਂ। ਬਈ ਆਹ ਮਿੱਤਰਾ ਬੈਠਾ ਪੰਜਾਬ ਦੇ ਵਿੱਚ ਹਨਾ, ਅਤੇ ਮੌਜਾਂ ਲੁੱਟਦਾ, ਵਲੌਗ ਅਪਲੋਡ ਕਰਦੇ ਆ। ਵੈਲਕਮ ਕਰ ਦਈਏ ਹੈ, ਕਰ ਦੇ ਫਿਰ। ਵੈਲਕਮ ਆ ਜੀ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ, ਸਲੂਟ ਮਾਰ ਦਿਓ। ਮੈਂ ਅਤੇ ਮੇਰਾ ਛੋਟਾ ਭਾਈ, ਹੁਣ ਇਹ ਛੋਟਾ ਭਾਈ ਆਪਣਾ, ਠੀਕ ਆ, ਜਿਹੜਾ ਇਹਨੇ ਉਹਨੂੰ ਰਿਪਲੇਸਮੈਂਟ ਕੀਤਾ, ਰਿਪਲੇਸ ਕੀਤਾ ਉਹਨੇ, ਅਤੇ ਉਹ ਗਿਆ ਇੰਡੀਆ, ਪੰਜਾਬ, ਤੁਹਾਨੂੰ ਪਤਾ ਹੀ ਆ। ਅੱਛਾ ਵੀ ਦੋਸਤੋ, ਸੌਂ ਕੇ ਉੱਠਿਆ ਮੈਂ ਹਲੇ, ਅਤੇ ਗੱਲ ਹੈਗੀ ਇੱਦਾਂ, ਰਾਤ ਦਾ ਵਲੌਗ ਤੁਸੀਂ ਦੇਖ ਲਿਆ ਹੋਣਾ, ਮੈਂ ਅਪਲੋਡ ਕਰਤਾ ਫਸਟ ਓਟੋ ਮੋਟੋ ਵਲੌਗ ਆਪਣਾ, ਕੈਮਰੇ ਦਾ ਆਪਣਾ ਡੈਸ਼ਬੋਰਡ 'ਤੇ ਲਾ ਕੇ ਕਾਰ ਦੇ, ਅਤੇ ਸਾਰੀ ਦੁਬਈ ਘੁੰਮਾਉਣ ਦਾ ਆਪਾਂ ਇੱਕ ਨਵਾਂ ਇਨੀਸ਼ੀਟਿਵ ਲਿਆ ਵਾ, ਤਾਂ ਜੋ ਕੁਛ ਨਵਾਂ ਕੰਟੈਂਟ ਮਿਲ ਸਕੇ, ਹੈ ਨਾ। ਅਤੇ ਮੈਨੂੰ ਵਲੌਗ ਦੇਖ ਕੇ ਦੱਸਿਓ ਜ਼ਰੂਰ ਤੁਹਾਨੂੰ ਕਿਵੇਂ ਲੱਗਿਆ। ਅਤੇ ਹੁਣੇ ਉੱਠਿਆ, ਟਾਈਮ ਹੋ ਗਿਆ, ਮੈਂ ਕਹਿੰਦਾ ਦੁਪਹਿਰ ਦੇ 2:30 ਨਾਈਟ ਡਿਊਟੀ ਕਰਕੇ ਆਏ ਸੀ, ਆ ਕੇ ਸੌਂ ਗਿਆ। ਸੌਂ ਕੇ ਮਤਲਬ ਤੁਹਾਨੂੰ ਪਤਾ ਫਿਰ ਪੂਰਾ ਬੰਦਾ ਦਿਨ ਸੌਂਦਾ ਹੀ ਆ, ਹੈ ਨਾ। ਅਤੇ 2:30 ਵੱਜ ਗਏ, ਹੁਣ ਆਪਾਂ ਬਹਿ ਜਾਈਏ, ਬਹਿ ਕੇ ਗੱਲ ਕਰਦੇ ਹਾਂ। ਅਤੇ ਗੱਲ ਹੈਗੀ ਹੁਣ ਇੱਦਾਂ, ਉੱਠਦਾ ਆਪਾਂ ਪਏ ਹਾਂ ਅਤੇ 3 ਵੱਜ ਗਏ, ਮੈਂ ਹੁਣ ਫਰੈਸ਼ ਹੋ ਕੇ ਥੋੜ੍ਹਾ ਜਿਹਾ ਇਸ ਤੋਂ ਬਾਅਦ, ਹੈ ਨਾ, ਅਤੇ ਨਹਾ ਧੋ ਕੇ ਆਪਦਾ ਕੰਮ ਕਰਨਾ, ਦੀਵਾ ਦੇ ਬਿੱਲ ਪੇ ਕਰਨੇ ਆ, ਉਹ ਥੋੜ੍ਹਾ ਅਰਜੈਂਟ ਆ। ਸੌਂ ਤਾਂ ਮੈਂ ਹੋਰ ਵੀ 2-4 ਘੰਟੇ ਜਾਣਾ ਸੀ, ਅਤੇ ਲੇਕਿਨ ਦਿਮਾਗ ਦੇ ਵਿੱਚ ਪੈਂਦੇ ਦਿਮਾਗ 'ਚ ਆਇਆ ਵੀ ਯਾਰ ਕੁਛ ਕੰਮ ਤਾਂ ਨਹੀਂ ਪੈਂਦੇ ਹੈਗਾ, ਸੋਚਦੇ ਵੀ ਯਾਰ ਦੀਵਾ ਦੇ ਬਿੱਲ ਪੈਂਡਿੰਗ ਆ, ਅਪਾਰਟਮੈਂਟ ਦਾ, ਸਲੋਨ ਦਾ, ਜੇ ਆਪਾਂ ਨਾ ਬਿੱਲ ਜਮ੍ਹਾਂ ਕਰਾਏ ਸਾਰੇ ਡਿਸਕਨੈਕਟ ਕਰ ਦੇਣਗੇ ਜਦੀ, ਅਤੇ ਅੱਜ ਲਾਸਟ ਦੇ ਆ। ਅਤੇ ਹੁਣ ਮੈਂ ਅਰੇਂਜਮੈਂਟ ਕਰਕੇ ਸਾਰਾ ਨਾ ਫਰੈਸ਼ ਹੋ ਕੇ ਜਾਊਂਗਾ। ਆਪਣਾ ਸਲੀਮ ਮੈਨੂੰ ਕਾਲ ਕੀਤੀ ਵੀ ਦੱਸ ਮੈਨੂੰ ਸਲਿਊਸ਼ਨ ਜਿਹਾ ਕੀ ਆ, ਕੀ ਨਹੀਂ, ਵਜ ਲਾਸਟ ਦੇ ਆ। ਉਹ ਦੱਸ ਵੀ ਮਦੀਨਾ ਮੋਲ ਜਾ, ਮਦੀਨਾ ਮੋਲ 'ਚ ਆ ਕੇ ਅਤੇ ਥੱਲੇ ਮਸ਼ੀਨ ਲੱਗੀ ਆ, ਅਤੇ ਉਹਦੇ ਉੱਤੇ ਵਿੱਚ ਪੈਸੇ ਪੇ ਕਰਦੇ, ਹੈ ਨਾ। ਕਰ ਤਾਂ ਬੈਂਕ ਅਕਾਊਂਟ 'ਚੋਂ ਵੀ ਸਕਦੇ ਹਾਂ, ਲੇਕਿਨ ਥੋੜ੍ਹਾ ਮਸਲਾ ਚੱਲਦਾ ਬੈਂਕ ਨਾਲ, ਇੱਕ ਦੋ ਦਿਨ ਲੱਗਣੇ ਆ ਮੇਰਾ ਅਕਾਊਂਟ ਐਕਟਿਵ ਹੋਣ ਨੂੰ। ਐਕਟਿਵ ਹੋ ਜੂਗਾ ਫਿਰ ਉਹ ਤੋਂ ਈਜ਼ੀਲੀ ਪੇ ਕਰ ਦਿੰਦੇ, ਜਿਵੇਂ ਪ੍ਰੀਵੀਅਸਲੀ ਐਂ ਪੇ ਕਰਦੇ ਹੁੰਦੇ ਹਾਂ ਆਪਾਂ ਬੈਂਕ ਤੋਂ। ਅਤੇ ਹੁਣ ਅਪਗ੍ਰੇਡ ਜਿਹਾ ਕਰਾਇਆ ਅਕਾਊਂਟ ਤਾਂ ਕਰਕੇ, ਅਤੇ ਇੱਕ ਦੋ ਦਿਨ ਲੱਗਣੇ ਆ, ਮਤਲਬ ਅੱਜ ਸੰਡੇ ਹੋ ਗਿਆ, ਛੁੱਟੀ ਹੋ ਗਈ, ਫਿਰ ਮੰਡੇ ਨੂੰ ਜਾ ਕੇ ਲੱਗਣਾ ਵਾ, ਠੀਕ ਹੈ। ਅਤੇ ਹੁਣ ਮਿਲਦੇ ਹਾਂ ਤੁਹਾਨੂੰ, ਨਹਾ ਧੋ ਕੇ ਫਰੈਸ਼ ਹੋ ਕੇ ਫਿਰ ਚੱਲਦੇ ਹਾਂ, ਕਰਦੇ ਹਾਂ ਫਿਰ ਮੋਟੋ ਵਲੌਗਿੰਗ, ਓਕੇ, ਬਾਬਾਸ। ਵਲੌਗ ਅਪਲੋਡ ਕੀਤੇ ਹੋਏ ਨੇ, ਜਾ ਕੇ ਜ਼ਰੂਰ ਦੇਖ ਲਿਓ, ਪਿਆਰ ਥੋੜ੍ਹਾ ਜਿਹਾ ਦੇ ਦਿਓ, ਬੜੀ ਮਿਹਰਬਾਨੀ, ਥੈਂਕ ਯੂ ਸੋ ਮੱਚ, ਕਮੈਂਟ ਕਰਦਿਆ ਕਰੋ ਜੀ, ਥੈਂਕ ਯੂ ਬਾਈ ਜੀ। ਲਓ ਵੀ ਮਿੱਤਰੋ, ਮਤਲਬ ਖਾਸ ਫਰਕ ਤਾਂ ਪੈਂਦਾ ਨਹੀਂ, ਨਹਾ ਧੋ ਕੇ ਵੀ ਸ਼ਕਲ ਤਾਂ ਉਹੋ ਜਿਹੀ ਰਹਿੰਦੀ ਹੈ ਨਾ। ਚਲੋ ਫਰੈਸ਼ ਹੋ ਕੇ ਆ ਗਏ ਹਾਂ, ਅਤੇ ਵੇਟ ਕਰ ਰਿਹਾ ਮੁੰਡੇ ਦੇ ਮੈਸੇਜ ਦਾ, ਮੈਂ ਕਾਲ ਦੀ ਵੇਟ ਕਰ ਰਿਹਾ, ਅਤੇ ਜਦੋਂ ਜਾਂ ਮੈਸੇਜ ਜਾਂ ਕਾਲ ਆਉਂਦਾ ਫਿਰ ਨਿਕਲ ਕੇ ਆਪਾਂ ਜਾਣਾ ਵਾ ਮਦੀਨਾ ਮੋਲ, ਉੱਥੇ ਹੈਗੀ ਮਸ਼ੀਨ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਦੀਵਾ ਦਾ ਬਿੱਲ ਪੇ ਕਰਨ ਲਈ, ਠੀਕ ਹੈ ਜੀ। ਇਹ ਸਾਡੀ ਅੱਜ ਦੀ ਅਪਡੇਟ ਆ, ਅਤੇ ਹੋਰ ਤਾਂ ਕੁਛ ਨਹੀਂ, ਜੋ ਜੋ ਆਪਣਾ ਦਿਨ ਦਾ ਰੂਟੀਨ ਦੀ ਐਕਟੀਵਿਟੀ ਹੋਊਗੀ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਠੀਕ ਆ। ਅੱਜ ਆਪਾਂ ਘਰੇ ਹਾਂ, ਪੂਰਾ ਦਿਨ ਪੈ ਗਿਆ, ਪੂਰਾ ਦਿਨ ਕਾਹਨੂੰ, ਅੱਧਾ ਦਿਨ, 3:30 ਅਤੇ ਰਾਤ ਨੂੰ ਆਪਾਂ ਡਿਊਟੀ 'ਤੇ ਜਾਣਾ ਨਹੀਂ ਹੈਗਾ, ਹੈ ਨਾ, ਨੋ ਮੋਟੋ ਵਲੌਗਿੰਗ। ਅਤੇ ਕੱਲ੍ਹ ਨੂੰ ਦਿਨ ਵੀ ਆਪਾਂ ਘਰੇ ਹਾਂ ਡੇ ਟਾਈਮ 'ਚ, ਫਿਰ ਰਾਤ ਨੂੰ ਡਿਊਟੀ ਜਾਣਾ, ਠੀਕ ਆ। ਮਿਲਦੇ ਫਿਰ ਆਪਾਂ ਨੂੰ, ਸਾਰੀ ਐਕਟੀਵਿਟੀ ਕੈਪਚਰ ਕਰਾਂਗੇ, ਫਿਰ ਵਲੌਗ ਅਪਲੋਡ ਕਰਾਂਗੇ। ਜਿਹਨੂੰ ਵਧੀਆ ਲੱਗਦਾ ਉਹਨੂੰ ਮਤਲਬ ਬਾਈ ਜੀ ਥੋੜ੍ਹਾ ਬਹੁਤਾ ਪਿਆਰ ਮੁਹੱਬਤ ਬਖਸ਼ ਦੇਵਾਂਗੇ, ਠੀਕ ਆ। ਜ਼ਾਕੀ ਓਕੇ ਬਾਬਾਸ, ਹਾਂਜੀ ਓਕੇ ਬਾਬਾਸ। ਚਲੋ ਵੀ ਦੋਸਤੋ, ਜਿਹਦਾ ਆਪਾਂ ਵੇਟ ਕਰਦੇ ਸੀ ਮੈਸੇਜ ਆ ਗਿਆ ਮੁੰਡੇ ਦਾ, ਅਤੇ ਹੁਣ ਮੈਂ ਨਿਕਲਦਾ, ਤੁਹਾਨੂੰ ਸਿੱਧਾ ਮਿਲੂੰਗਾ ਗੱਡੀ ਦੇ ਵਿੱਚ, ਠੀਕ ਆ। ਕੈਮਰਾ ਫਿੱਟ ਕਰਕੇ ਡੈਸ਼ਬੋਰਡ 'ਤੇ ਆਪਾਂ ਚੱਲਦੇ ਹਾਂ ਫਿਰ, ਬਾਬਾਸ। ਗੱਡੀ ਜਾ ਕੇ ਆਪਾਂ ਬਹਿ ਗਏ ਹਾਂ, ਹੁਣ ਆਪਾਂ ਚੱਲਦੇ ਹਾਂ ਸਿੱਧਾ ਮਦੀਨਾ ਮੋਲ ਦੇ ਵਿੱਚ, ਉੱਥੇ ਆਪਾਂ ਜਿਹੜੇ ਆਪਾਂ ਦੱਸਿਆ ਤੁਹਾਨੂੰ ਦੀਵਾ ਦੇ ਬਿੱਲ ਵਗੈਰਾ ਪੇ ਕਰਨੇ ਆ, ਉਹ ਪੇ ਪੂ ਕਰ ਦਈਏ, ਹੈ ਨਾ, ਜਲਦੀ, ਨਹੀਂ ਤਾਂ ਉਹ ਸਾਰੇ ਡਿਸਕਨੈਕਟ ਕਰ ਦਿੰਦੇ ਆ, ਹੈ ਨਾ, ਸਾਰਾ ਸਿਸਟਮ।
ਡਿਸਕਨੈਕਟ ਹੋਣ ਤੋਂ ਪਹਿਲਾਂ ਆਪਾਂ ਪੇ ਕਰਕੇ ਉਹਨੂੰ ਬੰਦੋਬਸਤ ਕਰ ਲੈਂਦੇ ਹਾਂ। ਚਲੋ ਚਲੋ ਮਿਲਦੇ ਹਾਂ ਫਿਰ ਹੁਣ ਤੁਹਾਨੂੰ ਦੁਬਈ ਦੀਆਂ ਸੜਕਾਂ 'ਤੇ ਡੇ ਟਾਈਮ ਦੇ ਵਿੱਚ। ਬਾਬਾ ਨਾਈਟ ਟਾਈਮ ਅਤੇ ਡੇ ਟਾਈਮ ਦਾ ਫਰਕ ਦੇਖੋ ਹੈ। ਨਾਈਟ ਟਾਈਮ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ ਕੈਮਰੇ ਵਿੱਚ, ਡੇ ਟਾਈਮ ਦਾ ਆਪਾਂ ਗਰੰਟੀ ਨਹੀਂ ਲੈਂਦੇ ਹੈ ਨਾ। ਡੇ ਟਾਈਮ 'ਚ ਮਤਲਬ ਸਾਰਾ ਵਾਈਟ, ਨਾਈਟ ਦੇ ਵਿੱਚ ਤੁਹਾਨੂੰ ਥੋੜ੍ਹੇ ਕਲਰ ਜਿਹੇ ਮਹਿਸੂਸ ਹੁੰਦੇ ਨੇ। ਲਓ ਜੀ ਟ੍ਰੈਫਿਕ ਮਿਲੂਗਾ, ਗੱਡੀਆਂ ਫਸੀਆਂ ਖੜੀਆਂ ਨੇ, ਨਿਕਲਣਾ ਆਪਾਂ ਵੀ ਆ। ਚਲੋ ਕੋਈ ਗੱਲ ਨਹੀਂ, ਮਿਲ ਜੂਗਾ। ਹਾਏ ਹਾਏ ਕਰ ਲੇ, ਯਾਰ ਮੈਂ ਨਾ ਕੱਪੜਾ ਨਹੀਂ ਮਾਰਿਆ ਸ਼ੀਸ਼ੇ ਤੇ, ਦੈਟ ਇਜ਼ ਅ ਬਿਗ ਮਿਸਟੇਕ ਆਈ ਡਿਡ। ਇਹ ਕਿਹੜਾ ਪਿੱਟ ਪਿੱਟ ਕਰੀ ਜਾਂਦਾ ਯਾਰ, ਬਸ ਕਰੋ। ਲਓ ਜੀ ਦੇਖਿਆ, ਉਹ ਕੰਸਟਰਕਸ਼ਨ ਕਰਕੇ ਨਾ ਰੋਡ ਬਲੋਕ ਹੋਇਆ ਤੇ ਇੱਥੇ ਐਂ ਟਾਈਮ ਲੱਗ ਜਾਂਦਾ ਵਾ। ਇਹ ਤੁਹਾਨੂੰ ਮੈਂ ਵਿਟਨੈਸ ਕਰਾਉਣਾ ਸੀਗਾ। ਹਾਂ ਯਾਰ ਝੂਠ ਨਹੀਂ ਬੋਲਦੇ ਯਾਰ, ਉਹ ਨਹੀਂ ਸੱਚ ਬੋਲਦੇ ਨੇ। ਅਤੇ ਆਓ ਚੱਲੀਏ ਹੁਣ ਆਪਾਂ ਮਾਜੀ ਨਮੋ। ਡੇ ਟਾਈਮ ਦੁਬਈ ਦੀਆਂ ਸੜਕਾਂ 'ਤੇ ਸ਼ੂਕ ਦੀ ਗੱਡੀ ਜੱਟਾਂ ਦੀ। ਚਲੋ ਏ ਓ ਓ ਓ ਬੈਲਟ ਲਾ ਦਿੱਤੀ ਜਾਵੇ। ਏਰੀਏ ਦੀ ਇੰਨੀ ਕੁ ਮੌਜ ਹੈ ਨਾ ਬਸ, ਕਿ ਤੁਹਾਨੂੰ ਸਾਰੀਆਂ ਫੈਸਿਲਿਟੀਜ਼ ਨੇੜੇ ਨੇੜੇ ਮਿਲ ਜਾਂਦੀਆਂ ਨੇ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। ਚੁਣ ਕੇ ਲੱਭਿਆ ਹੋਇਆ ਏਰੀਆ। ਫਿਰ ਆ ਸ਼ਾਰਜਾ ਨੂੰ ਅਗਰ ਆਪਾਂ ਸ਼ਾਰਜਾ ਤਾਂ ਲੈਂਦੇ ਹਾਂ ਘਰ ਜਾਂ ਅਪਾਰਟਮੈਂਟ ਹੈ ਨਾ, ਅਤੇ ਉਹ ਸਸਤਾ ਤਾਂ ਉੱਥੇ ਮਿਲ ਜਾਂਦਾ, ਲੇਕਿਨ ਤੁਹਾਨੂੰ ਟ੍ਰੈਫਿਕ ਬਹੁਤ ਫੇਸ ਕਰਨਾ ਪੈਂਦਾ। 10 ਮਿੰਟ ਦਾ ਰਾਸਤਾ ਤੇ ਪੌਣਾ ਘੰਟਾ, ਘੰਟਾ ਤਾਂ ਮੰਨ ਕੇ ਚੱਲੋ ਤੁਸੀਂ ਕਿਹਾ ਖਾਤਾ। ਟ੍ਰੈਫਿਕ ਬਹੁਤ ਗੰਦਾ ਸ਼ਾਰਜਾ ਵਾਲਾ, ਐਨ ਪੂਰਾ ਨੈਕ ਟੂ ਨੈਕ ਗੇਮ ਚੱਲਦੀ ਹੁੰਦੀ ਹੈ ਨਾ। ਹੁਣ ਆਪਾਂ ਜਾਣਾ ਆਹ ਵਾਲੇ ਮੌਲ ਲੈਫਟ ਸਾਈਡ। ਇੱਥੇ ਇੱਕ ਦੋ ਕੰਮ ਜੇ ਹੋ ਜਾਣ ਤਾਂ ਬਾਲੇ ਹੀ ਵਧੀਆ। ਚਾਰਜਿੰਗ ਕੇਬਲ ਮੈਂ ਚੱਕ ਕੇ ਲੈ ਕੇ ਖੋਹ ਕੇ ਲੈ ਕੇ ਆਇਆ ਫੋਨ ਮੈਂ ਉਤੋਂ ਜ਼ਾਕੀ ਤੋਂ। ਚੀਕ ਚੰਗੇੜਾ ਪਾਉਣ ਲੱਗ ਜਾਂਦੇ ਜਵਾਕ, ਆਪਦੀ ਪ੍ਰੋਪਰਟੀ ਸਮਝਣ ਲੱਗ ਜਾਂਦੇ ਆ। ਚਲੋ ਜਦੋਂ ਗ੍ਰੀਨ ਹੋਊਗਾ ਨਾ ਉਦੋਂ ਮੈਂ ਫਿਰ ਕੈਮਰਾ ਔਨ ਕਰਦਾ।
ਇਹ ਹੈਗੀ ਮਦੀਨਾ ਮਾਲ ਦੀ ਪਾਰਕਿੰਗ ਆਪਾਂ ਆ ਗਏ ਅੰਦਰ लो भी मदीना मॉल आप पहुंच के आ गए हैं, मतलब आ गए हैं, दुरुस्त आ गए हैं। हुण आपां जावांगे उत्ते, कैमरा मैनूं इत्थे छड के जाणा पैणा ते उत्ते जा के कम नबेड़ के मैं पे करके वापसी फिर आपां मिलदे हां नैक्सट काम खत्म करन तों बाद। बबास चल कोई गल नहीं ओ बहुत खतरनाक बंदा यार। मैं एक मिनट रुक के ब्लॉग दे, मैं उपर जाके आप आ गया दोस्तों, है ना, खज्जल खुआर होके सारा कुछ पता। आपां पता भी पिछली बार असी बिल पे किए थे एपको पेट्रोल स्टेशन से, दिमाग च ही नहीं, इतने मशीन लभ लभ थक गया मैं, है ना। आ छोटा लग्या होया, एक मिनट थोड़ी बंदे नाल गल करा दा मैं। ओहो अनअवेलेबल हो गया। सोल्यूशन जो थोनू गल का मिल जाए ना तो थोड़ा रिलैक्सेशन हो जाती है। आ लो भी करो गल है, वो लगे अपना कैमरा दी ना ये लोगों ने गोप्रो लाए होंगे, असी भैन चो मैक्स प्रो फैक्स लाता भैया मित्रा बैठा पंजाब दे विच, है ना, तो मौजा लुटदा है। ब्लॉग अपलोड करते हैं तो तुम जाके देख लियो। क्यों सलीमे इनू थोड़ी थोड़ी यदि आवाज़ थोड़ी सुनाई नहीं देनी क्योंकि मैं एयरपोर्ट लाए हुए हैं, तो थोड़ू मिलना फिर जाके सोल्यूशन साढ़ा हम बिलों का हो गया। हम मैं करा दा भज के जाके बिल। ओके चंगा फिर बबास ठीक है सारे सोल्यूशन वो है। चल मैं उत्तर बिल जमा करा के फिर तेन कर दा। चलो भी चलिए आप हम पुठी साइड जाने का मजा ही कुछ हो रहा। जट्टो इन्नी धुप्प च भी ना क्रिकेट की खुमारी उतरती नहीं यार। मैनू लगता जी आप कल बेस प्लेट से गम लाई थी ना डबल टेप, वो भी इन्नी ज़्यादा स्ट्रोंग नहीं हैगी। जरा अपना डैशबोर्ड का है ना वो इन्नी वो पकड़ नहीं मतलब कर रहा चंगी तरह। चलो कोई गल नहीं, जिनी बार रुकड़ूगा उन्नी आप जोड़ लाँगे। हम इस बाद एक ही सोल्यूशन है, एम सील ला के इन जोड़ूंगा मैं। फिर वो जो पट्टांगे फिर एम सील फिर नाल ही डैशबोर्ड लैके उखड़ूगी ही, फिर डैशबोर्ड पट्टा जाऊगा। माहौल देखो आप बनाया मोटो बलॉग का, ऑटो बलॉग घोटो बलॉग मोटो बलॉग सारे बलॉग कट्ठे ही है ये हम समझ गए गलू। आपां जी मिल गया सल्यूशन, साड़ी हैडेक बनी हुई सी अगर अज बिल पे ना किए तो आपां प्रॉब्लम आ सकती है कमिंग डेज के बाय नैक्सट डे, है ना। तो अज बिल जमा कराने जरूरी है। तो मदीना मॉल गए थे उत्थे उन्नी गलबात बनी नहीं, वो उत्थे मशीन लगी है उन्होंने कस्टमर केयर से मैं कॉल की, वो कहें भाई जी साढ़े को देवा का नहीं है सिस्टम, बाकी सारा सिस्टम है सेवा का, सेवा शारजा का हो गया, अजमान का हो गया, सारा कुछ उन्होंने को है। लेकिन अपने को अलैन ईवन अलैन का भी है, दुबई का नहीं है। मैं क्या तुम मामे मशीन रखी कहते ली है, जब तुम दुबई का नहीं पाना, दुबई से तुम मशीन लाई है
ਹੁਣ ਫਿਰ ਆਪਣੇ ਕੋਲ ਹੈਗਾ ਸਾਰੇ ਕੰਮਾਂ ਦਾ ਸੋਲੂਸ਼ਨ ਉਹ ਬੰਦੇ ਕੋਲ ਹੁੰਦਾ ਉਹ ਡਿਲੀਵਰੀ ਬੋਆਏ ਆਪਣਾ ਗਰੋਸਰੀ ਤੋਂ ਜਦੋਂ ਕੁਛ ਮੰਗਵਾਉਂਦੇ ਉਹ ਡਿਲੀਵਰੀ ਕਰਦਾ ਹਰ ਇੱਕ ਚੀਜ਼ ਨੂੰ ਹੈ ਨਾ ਅਤੇ ਰੋਡ ਕ੍ਰੋਸ ਕਰ ਲਈਏ ਬਾਈ ਜੀ ਧਿਆਨ ਨਾਲ ਫਿਰ ਮਿਲਦੇ ਹਾਂ ਉਹਨੂੰ ਮੈਂ ਕਿਹਾ ਉਹਨੂੰ ਅੰਕਲ ਕਹਿੰਦੇ ਆਪਾਂ ਅੰਕਲ ਯਾਰ ਬਿੱਲ ਜਮ੍ਹਾਂ ਕਰਨਾ ਦੇਵਾ ਦਾ ਕਿੱਥੇ ਆ ਮਸ਼ੀਨ ਮਸ਼ੂਨ ਉਹ ਬੋਲਦਾ ਯਾਰ ਆਪਣੇ ਪੈਟਰੋਲ ਸਟੇਸ਼ਨ ਹੈ ਨਾ ਸਾਹਮਣੇ ਉਹਦੇ 'ਚ ਜਾ ਕੇ ਜਮ੍ਹਾਂ ਕਰਕੇ ਆ ਮੈਂ ਕਿਹਾ ਵਾਹ ਉਹ ਤੇਰੇ ਮੱਖਣਾ ਇਹ ਹੋਈ ਨਾ ਗੱਲ 16 ਨੇ ਅੱਤ ਫਿਰ ਉਹਨੇ ਚਲੋ ਮਿਲਦੇ ਹਾਂ ਪੈਟਰੋਲ ਸਟੇਸ਼ਨ 'ਤੇ ਜਾ ਕੇ ਵੈਸੇ ਇੱਥੇ ਕੈਮਰਾ ਲਾਉਣ ਦਾ ਹੁਣ ਪਤਾ ਲੱਗਦਾ ਡੇ ਅਤੇ ਨਾਈਟ ਦੇ ਵਿੱਚ ਕੀ ਫਰਕ ਆ ਡਿਫਰੈਂਸ ਦਾ ਹੁਣ ਪੂਰੀ ਧੁੱਪ ਪੈ ਰਹੀ ਹੈ ਨਾ ਪੂਰਾ ਹੀਟ ਸ਼ੀਸ਼ੇ 'ਤੇ ਆ ਕੇ ਪੈ ਰਹੀ ਹੈ ਅਤੇ ਮੈਨੂੰ ਲੱਗਦਾ ਇਹਦੀ ਤਾਂ ਗੰਮ ਜਿਹੜੀ ਲਾਈ ਆ ਬੇਸ ਪਲੇਟ 'ਤੇ ਆਪਾਂ ਅਤੇ ਉਹ ਉੱਖੜ ਰਹੀ ਹੈ ਹੈ ਨਾ ਤਾਂ ਕਰਕੇ ਵੀ ਹੀਟ ਜ਼ਿਆਦਾ ਹੋ ਰਹੀ ਹੈ ਇਹੀ ਰੀਜ਼ਨ ਹੈ ਇਹਦਾ ਹੋਰ ਕੁਛ ਨਹੀਂ ਅੱਛਾ ਜੀ ਬਿੱਲ ਪੇ ਹੋ ਗਏ ਆ ਅੰਦਰ ਮੈਂ ਕੈਮਰਾ ਖੋਲ੍ਹ ਕੇ ਲੈ ਕੇ ਨਹੀਂ ਗਿਆ ਕਿਉਂਕਿ ਆਪਣੇ ਮੋਟੋ ਵਲੋਗ ਛੋਟੋ ਵਲੋਗ ਨੇ ਅਤੇ ਦੂਜਾ ਆਪਣੇ ਫੋਨ ਦੇ ਕੈਮਰੇ 'ਚ ਵਧੀਆ ਵੀਡੀਓ ਆਉਂਦੀ ਨਹੀਂ ਹੈਗੀ ਉਹ ਆਪਾਂ ਚੇਂਜ ਕਰਾਂਗੇ ਸੌਣ ਇਹ ਆਪਾਂ ਪੇ ਕਰਦੇ ਹਾਂ ਤਾਜ਼ੇ ਤਾਜ਼ੇ ਜੋ ਚੀਜ਼ ਆਪਾਂ ਯੂਜ਼ ਕਰਦੇ ਹਾਂ ਗੌਰਮੈਂਟ ਦੀ ਉਹਦਾ ਪੇ ਕਰਨਾ ਬਣਦਾ ਚਲੋ ਹੁਣ ਮਿਲਦੇ ਹਾਂ ਸਿੱਧਾ ਘਰੇ ਘਰੇ ਜਾ ਰਹੇ ਹੁਣ ਆਪਾਂ ਚਲੋ ਵੀ ਮੱਖਣੋ ਸਵੇਰ ਦੀ ਇੰਨੀ ਹੈਡੇਕ ਬਣੀ ਹੋਈ ਯਾਰ ਕਿੱਥੇ ਬਿੱਲ ਪੇ ਕਰੂੰਗਾ ਮੈਂ ਕਿੱਧਰ ਨੂੰ ਜਾਵਾਂ ਮੈਂ ਕਿਹੜੀ ਮਸ਼ੀਨ ਜਾਂ ਕਿੱਦਾਂ ਓਹੋ ਦਿਮਾਗ 'ਚੋਂ ਵੀ ਨਿਕਲ ਗਿਆ ਯਾਰ ਇੱਥੇ 20 ਵਾਰੀ ਪਹਿਲਾਂ ਬਿੱਲ ਜਮ੍ਹਾਂ ਕੀਤੇ ਨੇ ਇਹੋ ਜਿਹੇ ਤਾਂ ਪੰਜਾਬੀਆਂ ਦੇ ਦਿਮਾਗ ਆ ਗੱਲ ਕਰਕੇ 6 ਮਹੀਨੇ ਬਾਅਦ ਭੁੱਲ ਜਾਂਦੇ ਹਾਂ ਆਪਾਂ ਥੋੜ੍ਹਾ ਰੋਡ ਕ੍ਰੋਸ ਕਰ ਲਈਏ ਇਹ ਚੱਲ ਬਈ ਮੱਖਣਾ ਉੱਥੋਂ ਲੈਣਾ ਯੂ ਟਰਨ ਆਪਾਂ ਪਹੁੰਚ ਗਏ ਘਰੇ ਗੱਲ ਮੈਂ ਇਹ ਕਰਨੀ ਸੀਗੀ ਸਿੱਧੂ ਮੂਸੇਵਾਲ ਦਾ ਨਵਾਂ ਗਾਣਾ ਆਇਆ ਚੋਰ ਨੇ ਹੈ ਨਾ ਗੁਲਾਬ ਉਹਦਾ ਬੰਬੇ ਵਾਲੇ ਦੇ ਨਾਲ ਰੈਪਰ ਦੇ ਨਾਲ ਅਤੇ ਪਹਿਲਾਂ ਗਾਣਾ ਗੁਣਾ ਇਹਨਾਂ ਨੇ ਸੈੱਟ ਕਰਕੇ ਰੱਖਿਆ ਹੋਣਾ ਹੈ ਨਾ ਅਤੇ ਸਿੱਧੂ ਨੇ ਗਾਣੇ ਗਾਏ ਆ ਆਪਾਂ ਨੂੰ ਹਰੇਕ ਚੀਜ਼ ਵਧੀਆ ਲੱਗੀ ਹੈ ਉਹਦੀ ਹੁਣ ਤੱਕ ਵੀ ਵਧੀਆ ਉਹਨੂੰ ਐਪਰੀਸ਼ੀਏਟ ਹੀ ਕਰਦੇ ਆਉਂਦੇ ਹਾਂ ਹੁਣ ਤੱਕ ਹਾਲਾਂਕਿ ਉਹ ਆਪਣੇ ਵਿੱਚ ਹੈ ਨਹੀਂ ਗਾ ਅਤੇ ਲੇਕਿਨ ਡਿਨਾਏ ਨਹੀਂ ਚਾਹੇ ਜਾਇਆ ਚਾਹੇ ਮਰਜ਼ੀ ਆ ਬਥੇਰੀਆਂ ਵੀਡੀਓ ਦੇਖਦਾ ਮੈਂ ਕਿਸੇ ਕੋਈ ਕਹਿੰਦਾ ਉਹਦੀ ਵੋਕਲ ਨਹੀਂ ਸਹੀ ਉਹਦੀ ਮੈਗਰੀ ਨਹੀਂ ਕਰਦਾ ਉਹ ਨਹੀਂ ਕਰਦਾ ਯੇ ਨਹੀਂ ਕਰਦਾ ਵੋ ਨਹੀਂ ਕਰਦਾ ਯਾਰ ਮਰਨ ਤੋਂ ਬਾਅਦ ਵੀ ਬੰਦੇ ਦੇ ਗਾਣੇ ਆ ਰਹੇ ਨੇ ਉਹ ਬਹੁਤ ਨਹੀਂ ਹੈ ਨਾ ਇਹ ਚੀਜ਼ ਸੋਚਣੀ ਪੈਣੀ ਆਪਾਂ ਨੂੰ ਬੰਦਾ ਅੱਜ ਦੁਨੀਆ 'ਤੇ ਹੈ ਨਹੀਂ ਗਿਆ ਤੁਸੀਂ ਉਹਦੀਆਂ ਵੋਕਲਾਂ ਪਿੱਛੇ ਪਏ ਹੋ ਜਾਂ ਉਹ ਕਰਦੇ ਜਾਂ ਉਹ ਕਰਦੇ ਬੰਦਾ ਅੱਜ ਦੁਨੀਆ 'ਤੇ ਹੈ ਨਹੀਂ ਗਾ ਫਿਰ ਵੀ ਉਹਦੇ ਗਾਣੇ ਆ ਰਹੇ ਨੇ ਔਰ ਐਂ ਚੱਲਦੇ ਨੇ ਜਿਵੇਂ ਰੋਕਟ ਚੱਲਦਾ ਹੁੰਦਾ ਚੱਲਦੇ ਕਿਸਦੇ ਗਾਣੇ ਹੋਰ ਉਸ ਤੋਂ ਬਾਅਦ ਨਹੀਂ ਨਾ ਐਕਸੈਪਟ ਕਰੋ ਚੀਜ਼ ਨੂੰ ਚੀਜ਼ ਹਰੇਕ ਵਧੀਆ ਚਾਹੇ ਉਹ ਕਿਵੇਂ ਵੀ ਗਾ ਗਿਆ ਜਾਂ ਕਿਵੇਂ ਵੀ ਗਾਉਂਦਾ
चाहे वो वोकल सही है चाहे नहीं हैगी जी एडी टीम बैठी वो अम्मी अबू बैठे ने माँ प्यो बैठे ने तो उन्होंने कोई सोच समझ के साइन किए होने जो बंदा वो हर एक स्टेज से वो नाम लिया थापी मारता वो ना भी है ना मुंडे की डिवाइन की गल करता मैं जोड़ा रैपर आ बॉम्बे का जो तो कोई बंदा उठ के थापी मारता तो बल्ले बल्ले कर दें है ना भी नहीं नहीं इदा उदा हम वधिया अपने सिद्धू भाई याद करता वो है ना तो जो उन्हें गाना कढ़ता उन्हें थोड़ी वोकल उची नीवी लगी हाँ नहीं नहीं उन्हें ऐ किया उन्हें वो किया मैं हैरान हाँ मैं देखी एक दो वीडियो भैन चो पता नहीं क्यों मूँह चक के दुनिया लगी रही है वो एक्सैप्ट करो उन्हू है ना ये चीज़ा थोनू ध्यान रखना पैना वा बई बई सी है ना वधिया बंदा सिद्धू मूसेवाला 30-35 साल तो थोड़ा दस के क्या भी सारे सुनना की आप है ना सुनना की है हम पता लगे भी की चीज़ सुननी चाहिए आ हम फुद्दू फड़ा के जो गाने ना छले मुंदियां वाले हम नहीं पसंद आते जमे हूँ टाइम गया हम उ भारे लफ्ज हल्ते ए नहीं चलना 10-15 साल इस करके खुश रहो जो जट का गाँव आता उन्हें इंजॉय करो एप्रीशिएट करो बस पतीड़ा पाई फिर अगला उपर बह के भी चलो जी हम अपना काम हो गया खत्म तो मिलते हैं थोड़ा हम घर जाके बाबा लै भी दोस्तों रात के किन्ने बजते रात के बजते 12:30 बजते नहीं मैं टाइम दिखा मैनू यार रात के बजते 3 तो मैनू नहीं पता सी भी है ना मैं तो लगे भी 10-11 बज जाने सौ के उठा तो दोपहरे सुता सुधा रात को काफ़ी तगड़ी नींद लाई आ जो पिछली क्लिप तुम देखी होनी गड्डी के बच्चे है ना जो आप टॉकिंग अबाउट सम सिद्धू मूसेवाला तो उस तो बाद आके सौ गया सौ के बस उस पता ही लगे कि हिसाब किताब रहा है ना रोटी पानी खाधा हूँ फ्री हो तो रात के बाद 3 वो पै जाके वह भी जागता क्योंकि इन्हों के मेरे नाल मेरी तो नींद खराब होनी होनी इन्हों की भी डिस्टर्ब हुई हुई है तो क्योंकि नाइट ड्यूटी आ दुनिया दिने काम तो आती आप दिने सौने है ना तो रात को काम तो जाइए इस करके जो ब्लॉग अज आप पूरा बनाया है ना अज का यदा आप एंड कर दिए क्योंकि एंड नहीं किया मैं क्या यार आके बंद ने एक बार ब्लॉग एंड कर लिए है ना थैंक यू सो मच प्यार देने ब्लॉग मैं भी प्यार उन्ना ही दो जिन्ना प्रीवियस ब्लॉग देंदे आ रहे हो थोड़ा हौली हौली बद भी रहा प्यार ग्राफ अपना उत्ते नहीं जा रहा थैंक यू तो 3 बजते आ सौंदे सौंदे 4-5 बज मतलब 4-5 बज जाने सानू तो सवेरे उठ के नवे ब्लॉग की शुरुआत करते हैं ठीक है जी मैडम फिर कल की एक्टिविटी ने की होंगे की नहीं कल भी पूरा दिन मैं घर ही हाँ रात को ड्यूटी पर जाना ठीक है थैंक यू सो मच थोनू और इन्ना प्यार देने लिए साडे ब्लॉग्स नू सवेरे 8 बजे एक ब्लॉग आप शड्यूल लाता पंजाब तो आना है ना कंटेंट तो वो तुसी जरूर देख लियो बाबास गुड नाइट।